ਖੋਗੇ ਜਿਹੜੇ ਮੁਰਦਿਆਂ ਚ ਜਾਣ ਪਾਉਣ ਤਨੰਤਰ ਹਕੀਮ ਲੁਕਮਾਨ ਜਾਂਦੇ ਵੇਖੇ ਨੇ ਉਹ ਚੜਦੇ ਤੋਂ ਲਿੰਜ ਤੱਕ ਮਾਨਸੀ ਹਕੂਮਤਾਂ ਦਾ ਕਾਲਿਆ ਗਿਲ ਕੇ ਸੁਲਤਾਨ ਜਾਂਦੇ ਵੇਖੇ ਨੇ ਉਹ ਕਬਰਾਂ ਚ ਸੁੱਤਿਆਂ ਸਿਕੰਦਰਾਂ ਨੂੰ ਵੇਖੇ ਆਏ ਉਹ ਕਬਰਾਂ ਚ ਸੁੱਤਿਆਂ ਸਿਕੰਦਰਾਂ ਨੂੰ ਵੇਖਿਆ ਏ ਮੋਢਿਆਂ ਤੇ ਚੁੱਕ ਸੁਲੇਮਾਨ ਜਾਂਦੇ ਵੇਖੇ ਉਹ ਹੁਸਨਾਂ ਦਾ ਵੇਖਿਆ ਬਾਜ਼ਾਰਾਂ ਵਿੱਚ ਮੁੱਲ ਪੈਂਦਾ ਅਕਲਾਂ ਦੇ ਤਾਮਲ ਹੈਰਾਨ ਜਾਂਦੇ ਵੇਖੇ ਨੇ ਉਹ ਚੰਗੇ ਮਾੜੇ ਕਾਲੇ ਗੋਰੇ ਊਚ ਨੀਚ ਸਭ ਇੱਥੇ ਬੰਨ ਬੋਰੀ ਬਿਸਤਰਾ ਸਮਾਨ ਜਾਂਦੇ ਵੇਖੇ ਨੇ ਉਹ ਸ਼ਰ੍ਹਾਂ ਦੀਆਂ ਛੁਰੀਆਂ ਚਲਾਈਆਂ ਜਿੰਨਾ ਕਾਫਰਾਂ ਤੇ ਕੱਛ ਵਿੱਚ ਕਾਜ਼ੀ ਲੈ ਕੁਰਾਨ ਜਾਂਦੇ ਵੇਖੇ ਨੇ ਉਹ ਬੈਠ ਬੈਠ ਰਾਤਾਂ ਚ ਸੈਰ ਕੀਤੀ ਚੰਦਰਮਾ ਦੀ ਬੇਲੀਓ ਉਹ ਬੈਠ ਬੈਠ ਰਾਤਾਂ ਚ ਸੈਰ ਕੀਤੀ ਚੰਦਰਮਾ ਦੀ ਉਹ ਚਿਖਾ ਵਿੱਚ ਬੈਠ ਸੈਂਸਦਾਨ ਜਾਂਦੇ ਵੇਖੇ ਉਹ ਚਿਖਾ ਵਿੱਚ ਬੈਠ ਸੈਂਸਦਾਨ ਜਾਂਦੇ ਵੇਖੇ ਨੇ ਸੋ ਚਤਰ ਸਿੰਘ ਦੀ ਗੱਲ ਕਰਨ ਲੱਗਿਆ ਸੀ ਮੈਂ ਸਾਰੇ ਆਪਣੇ ਬਜ਼ੁਰਗ ਬੈਠੇ ਬੀਬੀਆਂ ਮਾਤਾਵਾਂ ਭੈਣਾਂ ਕਿ ਚਤਰ ਸਿੰਘ ਨੇ ਚਾਵਾਂ ਦੇ ਨਾਲ ਚਾਰੇ ਪੁੱਤ ਵਿਆਹ ਇਹ ਸਾਰਿਕ ਪਿੱਛੋਂ ਚਦਰੋਂ ਤੁਰ ਗਏ ਦਿਨ ਦੁੱਖਾਂ ਦੇ ਕਿ ਚਤਰ ਸਿੰਘ ਨੇ ਚਾਵਾਂ ਦੇ ਨਾਲ ਚਾਰੇ ਪੁੱਤ ਵਿਆਹ ਇਹ ਸਾਲ ਕੇ ਪਿੱਛੋਂ ਚਦਰੋਂ ਤੁਰ ਗਈ ਦਿਨ ਦੁੱਖਾਂ ਦੇ ਆਏ ਉਹ ਜ਼ਿੰਦਗੀ ਵਾਲੀ ਸ਼ਾਮ ਚ ਜ਼ਿੰਦਗੀ ਦੀ ਸ਼ਾਮ ਬੁਢਾਪਾ ਜ਼ਿੰਦਗੀ ਵਾਲੀ ਸ਼ਾਮ ਚ ਸੱਜਣੋ ਸਾਥੀ ਬਹੁਤ ਜ਼ਰੂਰੀ ਪਰ ਰੱਬ ਅੱਗੇ ਜ਼ੋਰ ਨਾ ਚੱਲਦਾ ਸਭ ਦੀ ਇਹ ਮਜਬੂਰੀ ਪੈਰੀ ਮਾਰ ਕਹਾੜਾ ਬਹਿ ਗਿਆ ਜ਼ਿੰਮੇਵਾਰੀ ਨਿਪਟਾ ਕੇ ਗਲਤੀ ਕਰ ਗਿਆ ਸਾਰੀ ਪੈਲੀ ਪੁੱਤਰਾਂ ਨਾ ਕਰਵਾ ਕੇ ਉਹ ਚਾਰੇ ਨੂਹਾਂ ਘਰ ਵਿੱਚ ਆਈਆਂ ਇੱਕ ਚੜ੍ਹਦੀ ਤੂੰ ਚੜ੍ਹਦੀ ਸੂਈ ਕੁੱਤੀ ਦੇ ਵਾਂਗ ਪੈਂਦੀਆਂ ਇੱਕ ਨਾ ਨੇੜੇ ਖੜਦੀ ਇੱਕ ਨਾ ਨੇੜੇ ਖੜਦੀ ਉਹ ਚਤਰ ਸਿੰਘ ਨੂੰ ਆਇਆ ਆਈਡੀਆ ਇੱਕ ਦਿਨ ਮਾਵਾ ਖਾ ਕੇ ਬੈਂਕ ਵਿੱਚੋਂ ਕਾਪੀ ਲੈ ਆਇਆ ਪੈਸੇ ਜਮ੍ਹਾਂ ਕਰਾ ਕੇ ਉਹ ਧੁੱਪੇ ਬੈਠਾ ਕਾਪੀ ਵੇਖੇ ਨੀਲੇ ਨੀਲੇ ਰੰਗ ਦੀ ਛੋਟੀ ਨੂੰ ਸੀ ਝਾਤੀ ਭਾਗੀ ਕੋਲੋਂ ਲੰਘਦੀ ਲੰਘਦੀ ਉਹ ਛੋਟੀ ਨੂੰ ਨੂੰ ਚਾਹ ਚੜ ਗਿਆ ਰੱਖ ਦਿੱਤੀ ਡੰਡ ਪਾ ਕੇ ਕਹਿੰਦੀ ਬਾਪੂ ਆਇਆ ਲੱਖ ਰੁਪਈਆ ਜਮ੍ਹਾਂ ਕਰਾ ਕੇ ਉਹ ਬਸ ਫਿਰ ਕੀ ਸੀ ਘਰ ਦਾ ਮੈਂ ਮਾਹੌਲ ਬਦਲਦਾ ਡਿੱਠਾ ਉਹ ਮੋਹਰੇ ਵਰਗਾ ਬਾਪੂ ਲੱਗਣ ਲੱਗ ਪਿਆ ਖੰਡ ਤੋਂ ਮਿੱਠਾ ਉਹ ਕੋਈ ਕੋਈ ਬਾਪੂ ਦਾ ਕੁੜਤਾ ਧੋਦੀ ਕੋਈ ਪਜਾਮਾ ਧੋਵੇ ਦੁੱਧ ਦੇਹੀ ਤੇ ਮੱਖਣ ਮਲਾਈਆਂ ਪੂਰੀ ਸੇਵਾ ਹੋਵੇ ਉਹ 80 ਸਾਲ ਦਾ ਹੋ ਗਿਆ ਚਤਰ ਸਿੰਘ ਲੁੱਟਦਾ ਖੂਬ ਨਜ਼ਾਰੇ ਉਹ ਇੱਕ ਦਿਨ ਆਇਆ ਚਤਰ ਸਿੰਘ ਜੀ ਹੋ ਗਏ ਰੱਬ ਨੂੰ ਪਿਆਰੇ ਭਗਵਾਨ ਕੱਢਣਾ ਹੁੰਦਾ ਬੁਲਬਲੇ ਲਾ ਕੇ ਜਾਂਦੇ ਜੀ ਤਾਂ ਕਦੇ ਵੈਸੇ ਹੀ ਦਾਲ ਚ ਘਿਓ ਨੀ ਪਾਇਆ ਹੁੰਦਾ ਤੇ ਬਾਅਦ ਚ ਬੁਲਬਲੇ ਲਾ ਕੇ ਫੂਕਣੀ ਬਾਅਦ ਚ ਮਿੱਟੀ ਹੈ ਬੰਦਾ ਜੋ ਮਰਜ਼ੀ ਕਰੀ ਚੱਲੋ ਕਿ ਚਾਰੇ ਪੁੱਤਾਂ ਨਾਲ ਖੁਸ਼ੀ ਦੇ ਭਗਵਾਨ ਬੁੜੇ ਦਾ ਕੱਢਿਆ ਚਾਰੇ ਨੂੰਹਾਂ ਉਤਲੇ ਮਨ ਤੋਂ ਬੜਾ ਕੀਰਨਾ ਛੱਡਿਆ ਚਾਰੇ ਪੁੱਤਾਂ ਗੱਲ ਮੁਕਾ ਲਈ ਭੋਗ